वीडियो देखने वाले सारे भरावों नूं प्यार भरी सत श्री अकाल जी। अज आपां पहुंचे आ पंजाब दे शहर संगरूर दे विच ड्यूज़ फार दी एजेंसी दे विच आपां इस टाइम खड़े हाँ जी। तो संगरूर वासियां नूं ते अपने पंजाब दे सारे किसान भरावों नूं बहुत बहुत मुबारक, क्योंकि पहला ऐसी एजेंसी ड्यूज़ फार दी सिर्फ आपां नूं फलोर दे विच ही मतलब हैगी सी इक जगह ते, ते हुण दूजी एजेंसी संगरूर दे विच आई है। तो एजेंसी जिहड़ी आई है इत्थे ये अपने करनाल वाले भरा संजय शर्मा जी की एस एस कोरपोरेशन वाले ने ओपन की है जी। उन्हां दी ब्रांच संगरूर दे विच आ चुकी है। जिहड़े भी भरा संगरूर दे लागे तागे वाले ने वह इत्थे आ के ड्यूज़ फार ट्रैक्टर की सारी जानकारी या परचेज भी करना है जिन्हें तो वह पता कर सकते हैं जी। तो अज ड्यूज़ का एक नवा मॉडल आया है 50 HP दे टर्बो प्रो, ये बारे तो सारी असी डिटेल्स देंगे। तो ये जो भी ये फीचर आते हैं की कंपनी ने चेंज किया, न्यू मॉडल लॉन्च किया कंपनी ने, यह भी यदि सारी असं तुम्हें जानकारी दे दें। वीडियो के नाल बने रहा जे, जिन्हों भरावों ने चैनल सबसक्राइब नहीं किया वो जरूर कर लैन, वीडियो वो तो शेयर भी कर दिया जे ताकि दूजे भी भरावों तक जी जानकारी ट्रैक्टर की पहुँच सके। तो आओ हूँ आप ट्रैक्टर के फीचर की डिस्कशन करते हैं, तुम दसने किन्ने HP है की फीचर ये कंपनी अपन प्रोवाइड करती है। हाँ जी, तो सब तो पहले आप ट्रैक्टर की लुक तो स्टार्ट करते हैं। फ्रंट लुक की जो गल करिए तो न्यू मॉडल के जिमें ड्यूज़ ने सारे ट्रैक्टर की ही चेंज करती, उम्मीद सेम टू सेम आप 50 HP के लुक वेखन मिलेगी। जिहड़ियां हैलोजन वाली लाइटा सन वो हूँ अपने इस ट्रैक्टर के नहीं मिलनगियां, चार प्रोजेक्टर कंपनी के वालों लगे हुए मिलेंगे। नीचे जी क्रोम की पैचिंग मिल जाएगी, शो के उपर भी क्रोम की हल्की जी पैचिंग अपन मिलती है। सामने ड्यूज़ फार का लोगो लगा हुआ आ जाता है। उस तो थले जी आप गल करिए नंबर प्लेट की जगह दी हुई है, वेट हैंगर वेट टंगन या बंपर लगाने लिए कुछ भी लगा सकते हो। साइड के भी नट लगन की जगह दी हुई है कंपनी ने। साइड लुक की जो आप गल करिए साइड लुक काफ़ी ज़्यादा सोहनी है, शो तकरीबन इन्हों की सेम ही होंगी है, सिर्फ जोड़े लोगो ने या स्टिकर ने उन्हों का फर्क है। ड्यूज़ फार एग्रोलैक्स 50 टर्बो प्रो का जरा स्टिकर लगा हुआ मिलेगा। तो बैक लुक की जो आप गल करते हैं मरगाड़ा की, मरगाड़ के अपन सिंपल मिलने जी, सामने इंडीकेटर आ जाते हैं, पिछले बैक लाइट आ जाती है, क्योंकि जिमें 70 HP के भी आप गल करिए तो 70 HP के मरगाड़ भी अलग डिजाइनिंग देने, पर यह जिमें 50 HP अपन सिंपल मरगाड़ मिलते हैं वही लगे हुए मिलने। बैक की जी गल करिए ब्रेक लाइट आ जाती है पिछे जी, बैक लाइट आ जाती जिमीदार भरा जिमें रात को अपने खेत काम करते हैं तो उसकी हेल्प ले। टूलबॉक्स जो मरगाड़ के उपर लगा हुआ मिल जाता, मरगाड़ के उपर सेफ्टी गार्ड नाल अगर कोई बच्चा वगैरह या कोई समान रखना तो वो थले ना डिग्गे लगे हुए मिल जाते हैं। राइट हैंड साइड की लुक की गल करिए राइट हैंड साइड की लुक भी तकरीबन सेम ही है, सामने अपन पिछे साइड वेखने मिरर लगा हुआ मिल जाता। तो हुण जे आप ट्रैक्टर के इंजन की गल करिए, टर्बो प्रो इस ट्रैक्टर का कंपनी ने नाम क्यों रखे, टर्बो प्रो इस करके रखे है भी ये जिहड़ा ट्रैक्टर है 50 HP चे, पर जिहड़ा जोर लाएगा जोर ये 60 HP तक का ला सकता है। तो 60 HP जे किसी होर कंपनी का ट्रैक्टर आप चलाइए तो वो नालों ये 21 परफॉर्मेंस देगा, मतलब ला लो भी वो अगे ही चलेगा, वो नालों पिछे नहीं रहेगा। तो हुण आपां इंजन की डिजाइनिंग विखाने नाले इंजन के बारे सारी आपां तुहानूं डिटेल्स दे दिंदे आ। सामने फ्रंट तो जो स्टार्ट करिए सामने थले बैटरी लगी हुई मिल जाती, उपर आ जाता जी अपना एयर क्लीनर, एयर क्लीनर के पिछे जिहड़ा इंटरकूलर लगा हुआ आता है टर्बो, क्योंकि ट्रैक्टर टर्बो लगी हुई है, टर्बो विदाउट इंटरकूलर कोई भी कंपनी नहीं ला के दी, क्योंकि वो ट्रैक्टर जोड़ा है कि हीट ज़्यादा चक्कन लग पैंदा है, तो इस करके टर्बो जरूरी है। तो जोड़ा एयर क्लीनर है वो आपां नूं सेंसर दे नाल लगा हुआ मिल जाता, जे बाई चांस ये मिट्टी जाके चोक हो जाए तो ये सेंसर दे नाल मीटर दे विच अपनी जिहड़ी बत्ती लगी हुई मिल जाएगी, वो बत्ती ब्लिंक कर लग पेगी भी इहनूं साफ करो। उस तो बाद जे आपां टर्बो की फिटिंग की गल करिए, टर्बो की फिटिंग काफ़ी ज़्यादा सोहनी की हुई है कंपनी ने, नाल कूलेंट वास्ते जी छोटी प्लास्टिक वाली अपन टैंकी मिल जाती है, साइड से हीट गार्ड कंपनी ने ला के दिता होया, क्योंकि टर्बो की गरमैश नाल कई बार यह होंगे भी जो शो का रंग है ट्रैक्टर वो खराब ना हो, जो बार स्टिकर लगे हुए हैं वो खराब ना हो। जे ट्रैक्टर की सीसी की गल करिए इंजन सीसी की, 3000 CC का इंजन कंपनी अपन ला के देती है, हैड भी सारा सिस्टम यदा अड्ड अड्डे, मतलब हैड का जी डिजाइनिंग है ना वो कंपनी ने अड्ड अड्ड बनाई हुई है, जिमें दूजी कंपनी की होंगे भी इकट्ठा ही होंगे सारा हैड, पर ये जो हैड पिस्टम ने वो अलग अलग ही चलते हैं। डीजल की सप्लाई की जो गल करिए, डीजल सप्लाई भी यदि ट्रैक्टर की इंडिपेंडेंट है, मतलब कले कले नोजल के प्रैशर अपने हिसाब न ही जाना है, भी ये कोई पंप नहीं लगा हो, सिर्फ गवर्नर लगा हो जो रेस कंट्रोल करता है डीजल की सप्लाई में। उपर ट्रैक्टर के सारे फ्यूज लगे हुए मिल जाते हैं, थले आ जाता जी अपना ट्रैक्टर का इंजन ओयल कूलर डबल, ये अपन जोड़े ने डीजल फिल्टर मिलने, नीचे इन्होंने नट भी लगाए हुए हैं जो बाय चांस डीजल के डाउट लगता है कुछ भी है, तो बाकी वो जोड़ा
ਇੱਥੋਂ ਆਪਾਂ ਬਾਹਰ ਕੱਢ ਸਕਦੇ ਹਾਂ। ਅਤੇ ਇਸ ਟਰੈਕਟਰ ਦੀ ਟੈਂਕੀ ਦੇ ਵਿੱਚ ਵੀ ਐਵੇਂ ਦਾ ਸਿਸਟਮ ਦਿੱਤਾ ਹੋਇਆ ਵੀ ਨੀਚੇ ਨਾਟ ਹੈ, ਉਹ ਨਾਟ ਨੂੰ ਖੋਲ੍ਹ ਦਿਓ, ਜੇ ਟੈਂਕੀ ਦੇ ਵਿੱਚ ਪਾਣੀ ਹੋਏਗਾ ਹਲਕਾ ਫੁਲਕਾ ਤਾਂ ਉਹ ਜਿਹੜਾ ਆਪਾਂ ਨੂੰ ਬਾਹਰ ਆ ਜਾਏਗਾ। ਅਤੇ ਜੇ ਹੁਣ ਆਪਾਂ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਕੰਪਨੀ ਆਪਾਂ ਨੂੰ ਦੇ ਵਿੱਚ 12,020 ਲਾ ਕੇ ਦਿੰਦੀ ਹੈ ਜੀ। ਰੇਡੀਅਲ ਟਾਇਰ ਕੰਪਨੀ ਦੇ ਵੱਲੋਂ ਇਹ ਲੱਗੇ ਹੋਏ ਆਉਂਦੇ ਨੇ, BKT ਕੰਪਨੀ ਦੇ ਟਾਇਰ ਮਿਲਣਗੇ। ਅਗਰ ਕੋਈ ਬੰਦਾ BKT ਕੰਪਨੀ ਦੇ ਟਾਇਰ ਨਹੀਂ ਲੈਣਾ ਚਾਹੁੰਦਾ, ਸਿੰਪਲ ਟਾਇਰ ਲੈਣਾ ਚਾਹੁੰਦਾ, ਤਾਂ ਸਿੰਪਲ ਟਾਇਰ ਸਿਰਫ ਇਹਦੇ ਵਿੱਚ MRF ਦੇ ਹੀ ਕੰਪਨੀ ਆਪਾਂ ਨੂੰ ਲਾ ਕੇ ਦੇਵੇਗੀ, ਬਾਕੀ ਹੋਰ ਵੀ ਕਿਸੇ ਕੰਪਨੀ ਦਾ ਨਿਊਜ਼ ਫਾਰ ਦੇ ਟਰੈਕਟਰ ਦੇ ਵਿੱਚ ਟਾਇਰ ਆਪਾਂ ਨੂੰ ਨਹੀਂ ਮਿਲੇਗਾ। ਅਤੇ ਪਿਛਲੇ ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਪਿਛਲੇ ਟਾਇਰ 16-28 ਦੇ ਕੰਪਨੀ ਨੇ ਇਹਦੇ ਵਿੱਚ ਰੇਡੀਅਲ ਲਾ ਕੇ ਦਿੱਤੇ ਹੋਏ ਨੇ, ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। 16-28 ਦਾ ਪਿਛਲਾ ਟਾਇਰ ਹੁੰਦਾ, ਚਾਰੋਂ ਟਾਇਰਾਂ ਦੀ ਬ੍ਰੇਕ ਹੁੰਦੀ ਹੈ ਇਹਦੇ ਵਿੱਚ, ਪਿਛਲਿਆਂ ਦੀ ਵੀ ਅਗਲਿਆਂ ਦੀ ਵੀ ਬ੍ਰੇਕ ਇੰਡੀਪੈਂਡੈਂਟ ਹੈ, ਕੋਈ ਐਡਜਸਟ ਨਹੀਂ ਕਰਨੀ ਪੈਂਦੀ, ਸਸਪੈਂਸ਼ਨ ਵਾਲੇ ਪੈਡਲ ਲਾ ਕੇ ਦਿੰਦੇ ਨੇ। ਹਾਂ, ਬ੍ਰੇਕ ਦੇ ਵਿੱਚ ਆਪਸ਼ਨ ਹੈ ਜਿਹੜਾ, ਜੇ ਫਰੰਟ ਟਾਇਰਾਂ ਦੀ ਆਪਾਂ ਬ੍ਰੇਕ ਲੈਣੀ ਹੈ ਇੱਥੋਂ ਆਪਾਂ ਔਨ ਕਰ ਸਕਦੇ ਹਾਂ, ਅਗਰ ਫਰੰਟ ਟਾਇਰਾਂ ਦੀ ਬ੍ਰੇਕ ਆਪਾਂ ਯੂਜ਼ ਨਹੀਂ ਕਰਨੀ ਤਾਂ ਉਹਨੂੰ ਆਪਾਂ ਬੰਦ ਵੀ ਕਰ ਸਕਦੇ ਹਾਂ। ਅਤੇ ਇੱਕ ਹੋਰ ਗੱਲ ਹੈ, ਟਰੈਕਟਰ ਕਾਫੀ ਵਧੀਆ ਕੁਆਲਿਟੀ ਦਾ ਤਾਂ ਹੈ ਹੀ ਹੈ, ਮਤਲਬ ਹਾਰਸ ਪਾਵਰ ਦੇ ਵਿੱਚ ਵੀ ਬੜਾ ਜ਼ਿਆਦਾ ਮੰਨਿਆ ਪ੍ਰਮੰਨਿਆ ਟਰੈਕਟਰ ਹੈ। ਅਤੇ ਇੱਕ ਇਹਦੇ 'ਚ ਚਾਰੋਂ ਟਾਇਰਾਂ ਦਾ ਡਿਫਰੈਂਸ਼ੀਅਲ ਲੋਕ ਹੁੰਦਾ, ਜੇ ਆਪਾਂ ਚਾਰੋਂ ਟਾਇਰਾਂ ਦਾ ਇਕੱਠਾ ਜ਼ੋਰ ਲਵਾਉਣਾ ਤਾਂ ਆਪਾਂ ਚਾਰੋਂ ਟਾਇਰਾਂ ਦਾ ਇਕੱਠਾ ਜ਼ੋਰ ਵੀ ਇਹਦੇ ਵਿੱਚ ਆਪਾਂ ਲਵਾ ਸਕਦੇ ਹਾਂ। ਅਤੇ ਬਾਕੀ ਹੁਣ ਆਪਾਂ ਟਰੈਕਟਰ ਦੇ ਉੱਪਰ ਲੈ ਕੇ ਚੱਲਦੇ ਹਾਂ, ਤੁਹਾਨੂੰ ਪਲੇਟਫਾਰਮ ਦੇ ਜਿਹੜੇ ਫੀਚਰ ਨੇ ਤੁਹਾਨੂੰ ਉਹਨਾਂ ਬਾਰੇ ਅਸੀਂ ਸਾਰੀ ਡਿਟੇਲਸ ਦੇਵਾਂਗੇ। ਫਿਲਹਾਲ ਇਹਦੀ ਸ਼ੋਅ ਨੂੰ ਬੰਦ ਕਰ ਦਈਏ। ਉੱਪਰ ਚੜ੍ਹਨ ਲਈ ਸਿੰਗਲ ਸਟੈਪ ਕੰਪਨੀ ਆਪਾਂ ਨੂੰ ਲਾ ਕੇ ਦਿੰਦੀ ਹੈ ਜੀ, ਕਲੱਚ ਲੀਵਰ ਸਾਈਡ 'ਤੇ ਆ ਜਾਂਦਾ ਸਸਪੈਂਸ਼ਨ ਵਾਲਾ। ਪਲੇਟਫਾਰਮ ਦੀ ਜੇ ਗੱਲ ਕਰੀਏ, ਲੁੱਕ ਤਕਰੀਬਨ 70 HP ਦੇ ਨਾਲ ਦੀ ਕੰਪਨੀ ਨੇ ਦੀ ਬਣਾਈ, ਜਿਹੜਾ ਪੁਰਾਣਾ ਮਾਡਲ 70 HP ਹੁੰਦਾ ਸੀ। ਮੀਟਰ ਵੀ ਆਪਾਂ ਨੂੰ ਉਹੀ ਲੱਗੇ ਹੋਏ ਮਿਲ ਜਾਂਦੇ ਨੇ, ਸਟੀਅਰਿੰਗ ਵੀਲ ਜਿਹੜਾ ਉਹ ਵੀ ਮਿਲ ਜਾਂਦਾ ਜੀ। ਸੀਟ ਵੀ ਕਾਫੀ ਜ਼ਿਆਦਾ ਹੈਵੀ ਡਿਊਟੀ ਹੈ, ਸੀਟ ਦਾ 70 HP ਦਾ ਅਤੇ ਇਹਦਾ ਫਰਕ ਹੈ ਜੀ, ਸੀਟ ਦੇ ਵਿੱਚ ਆਪਾਂ ਨੂੰ ਸਿੰਪਲ ਮਿਲੇਗੀ। ਅਤੇ ਜੇ ਇਹਦੇ ਗੇਅਰਾਂ ਦੀ ਗੱਲ ਕਰੀਏ ਆਪਾਂ, ਸ਼ਟਲ ਸ਼ਿਫਟ ਦੇ ਨਾਲ ਇਹ ਜਿਹੜਾ ਮਾਡਲ ਫਿਲਹਾਲ ਆਪਣੇ ਕੋਲ ਖੜਾ ਹੋਇਆ, ਸ਼ਟਲ ਸ਼ਿਫਟ ਦੇ ਨਾਲ ਕੰਪਨੀ ਆਪਾਂ ਨੂੰ ਦਿੰਦੀ ਹੈ। ਸ਼ਟਲ ਸ਼ਿਫਟ ਦਾ ਲੀਵਰ ਆ ਜਾਂਦਾ, ਇੱਧਰ 5-speed ਗੇਅਰ ਆ ਜਾਂਦੇ ਨੇ, ਅਤੇ ਇੱਧਰ ਆ ਜਾਂਦਾ ਜੀ ਆਪਣਾ ਹਾਈ ਲੋ ਮੀਡੀਅਮ। ਅਤੇ ਇਹਦੇ ਵਿੱਚ ਇੱਕ ਹੋਰ ਆਪਸ਼ਨ ਹੈ, ਜੇ ਕੋਈ ਬੰਦਾ ਸ਼ਟਲ ਸ਼ਿਫਟ ਨਹੀਂ ਲੈਣਾ ਚਾਹੁੰਦਾ, ਸਿਰਫ ਮਤਲਬ ਲਾ ਲਓ ਵੀ ਰਿਵਰਸ ਗੇਅਰ ਵੀ ਲੈਣਾ ਚਾਹੁੰਦਾ ਨਾਲ, 12+3 ਜਿਹੜਾ ਮਾਡਲ ਆਉਂਦਾ ਇਹ 15+15 ਇਹਦੇ ਵਿੱਚ ਆਪਾਂ 12+3 ਵੀ ਲੈ ਸਕਦੇ ਹਾਂ। ਅਤੇ ਨਾਲ ਹੀ 4WD ਅਤੇ 2WD ਕਰਨ ਨਾਲ ਆਪਾਂ ਨੂੰ ਲੀਵਰ ਮਿਲ ਜਾਂਦਾ, ਇੰਡੀਪੈਂਡੈਂਟ ਜਿਹੜਾ ਉਹ ਇਹਦੇ ਵਿੱਚ PTO ਵਾਲਾ ਕਲੱਚ ਕੰਪਨੀ ਲਾ ਕੇ ਦਿੱਤਾ ਹੈ। PTO ਦੇ ਵਿੱਚ ਆਪਾਂ ਨੂੰ ਦੋ ਤਰ੍ਹਾਂ ਦੀ ਹੀ ਮਿਲੇਗੀ, 750 ਅਤੇ 540। ਰਿਵਰਸ PTO ਦਾ ਆਪਾਂ ਨੂੰ ਇਹਦੇ ਵਿੱਚ ਆਪਸ਼ਨ ਨਹੀਂ ਮਿਲਦਾ। ਹੈਂਡ ਬ੍ਰੇਕ ਹੈ ਜਿਹੜੀ ਉਹ ਵੀ ਇੰਡੀਪੈਂਡੈਂਟ ਹੀ ਹੈ, ਜੇ ਹੈਂਡ ਬ੍ਰੇਕ ਲਗਾ ਤੀ ਆਪਾਂ ਟਰੈਕਟਰ ਮਤਲਬ ਲਾ ਲਓ ਵੀ ਬਿਲਕੁਲ ਵੀ ਤੁਰਨਾ ਨਹੀਂ, ਜੇ ਆਪਾਂ ਗੇਅਰ 'ਚ ਪਾ ਕੇ ਟੋਰ ਵੀ ਦਈਏ, ਇਹਦੇ ਵਿੱਚ ਜਿਹੜੀ ਇਹਦਾ ਸਿਸਟਮ ਹੈ ਹੈਂਡ ਬ੍ਰੇਕ ਵਾਲਾ, ਉਹ ਸਾਰਾ ਟਰੈਕਟਰ ਦਾ ਜਿਹੜਾ ਗੇਅਰ ਬੋਕਸ ਹੈ ਉਹੀ ਲੋਕ ਹੋ ਜਾਂਦਾ ਹੈ ਜੀ ਬਿਲਕੁਲ। ਅਤੇ ਮਰਗਾਡ ਉੱਪਰ ਦੀ ਤੁਸੀਂ ਲੁੱਕ ਵੇਖ ਸਕਦੇ ਹੋ, ਕਾਫੀ ਜ਼ਿਆਦਾ ਹੈਵੀ ਡਿਊਟੀ ਦਿੱਤੇ ਹੋਏ ਨੇ। ਅਤੇ ਸਾਈਡ ਹੱਥ ਵਾਲੀ ਜਿਹੜੀ ਰੇਸ ਹੈ ਉਹ ਆਪਾਂ ਨੂੰ ਸਾਈਡ 'ਤੇ ਲੱਗੀ ਹੋਈ ਮਿਲ ਜਾਂਦੀ ਹੈ। ਅਤੇ ਸਾਹਮਣੇ ਸਵਿੱਚ ਵਗੈਰਾ ਆ ਜਾਂਦਾ ਜੀ, ਲਾਈਟ ਔਫ ਔਨ ਔਫ ਕਰਨ ਵਾਲੇ ਬਟਨ ਆ ਜਾਂਦੇ ਨੇ, ਅਤੇ ਟਰੈਕਟਰ ਬੰਦ ਕਰਨ ਵਾਸਤੇ ਜਿਹੜੀ ਆਪਣੀ ਚੋਕ ਹੁੰਦੀ ਉਹ ਸਾਈਡ 'ਤੇ ਲਾਈ ਹੋਈ ਹੈ। ਅਤੇ ਪਲੇਟਫਾਰਮ ਦੀ ਉੱਪਰ ਦੀ ਲੁੱਕ ਤੁਸੀਂ ਵੇਖ ਸਕਦੇ ਹੋ। ਅਤੇ ਹੁਣ ਆਪਾਂ ਤੁਹਾਨੂੰ ਟਰੈਕਟਰ ਦੇ ਬੈਕ ਹਿੱਸੇ 'ਤੇ ਲੈ ਕੇ ਚੱਲਦੇ ਹਾਂ। ਜਿਵੇਂ ਮੈਂ ਤੁਹਾਨੂੰ ਬੈਕ ਟਾਇਰਾਂ ਦਾ ਦੱਸ ਹੀ ਦਿੱਤਾ, ਕੰਪਨੀ ਦੇ ਵਿੱਚ 16-28 ਦੇ ਆਪਾਂ ਨੂੰ ਲਾ ਕੇ ਦਿੰਦੀ ਹੈ। ਬੈਕ ਹਿੱਸੇ ਦੀ ਜੇ ਆਪਾਂ ਗੱਲ ਕਰੀਏ, ਬੈਕ ਹਿੱਸਾ ਕਾਫੀ ਜ਼ਿਆਦਾ ਹੈਵੀ ਡਿਊਟੀ ਕੰਪਨੀ ਨੇ ਇਹਦਾ ਬਣਾਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਵੀ ਕਿਸੇ ਵੀ ਚੀਜ਼ 'ਚ ਮੈਂ ਵਾਰ ਵਾਰ ਇੱਕ ਹੀ ਗੱਲ ਕਹਿ ਰਿਹਾ ਵੀ ਕੰਪਰੋਮਾਈਜ਼ ਕਰਦੇ ਹੀ ਨਹੀਂ, ਵੀ ਬਹੁਤ ਜ਼ਿਆਦਾ 50 HP ਦੇ ਵਿੱਚ ਕਿਸੇ ਹੋਰ ਕੰਪਨੀ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਇੰਨਾ ਜਿਹੜਾ ਹੈਵੀ ਡਿਊਟੀ ਗੇਅਰਬੋਕਸ ਆਪਾਂ ਮਤਲਬ ਬੈਕ ਹਿੱਸਾ ਜਿਹੜਾ ਉਹ ਨਹੀਂ ਮਿਲੇਗਾ। ਡਬਲ ਵਾਲ ਡਿਸਟ੍ਰੀਬਿਊਟਰ ਕੰਪਨੀ ਦੀ ਤਰਫ ਤੋਂ ਲੱਗਾ ਹੋਇਆ ਹੁੰਦਾ ਹੈ ਜੀ, ਡਿਸਟ੍ਰੀਬਿਊਟਰ ਦਾ ਲੀਵਰ ਇੱਕ ਸਾਈਡ 'ਤੇ ਲਾਇਆ ਹੋਇਆ, ਲਿਫਟ ਲੀਵਰ ਪੁਰਾਣੇ ਡਿਜ਼ਾਇਨਿੰਗ ਦੇ ਆਪਾਂ ਨੂੰ ਮਿਲਦੇ ਨੇ ਇਹਦੇ ਵਿੱਚ ਜੋ ਸਿੰਪਲ ਇੰਜਨ ਦੇ ਵਿੱਚ ਆਉਂਦੇ ਹਨ, ਕਿਉਂਕਿ CIDA ਦੇ ਵਿੱਚ ਸਾਰਾ CIDA 'ਤੇ ਇੱਕ ਟਰੈਕਟਰ ਹੀ ਅਲੱਗ ਹੋ ਗਿਆ, ਉਹਦੇ ਵਿੱਚ ਨਵੇਂ ਫੀਚਰ ਨੇ। ਮੈਂ ਪਿਛਲੇ ਥੋੜ੍ਹੇ ਦਿਨ ਪਹਿਲਾਂ 40 SC CIDA ਦੀ ਵੀਡੀਓ ਕੀਤੀ ਸੀ, ਉਹਦੇ ਵਿੱਚ ਸਾਰੇ ਫੀਚਰ ਅਲੱਗ ਸਨ। ਜੇ ਕੋਈ ਭਰਾ ਉਹ ਵੀਡੀਓ ਦੇਖਣਾ ਚਾਹੁੰਦਾ ਹੋਵੇ ਤਾਂ ਮੇਰੇ ਚੈਨਲ 'ਤੇ ਪਾਈ ਹੋਈ ਹੈ, ਮੈਂ ਤੁਸੀਂ ਜਾ ਕੇ ਦੇਖ ਸਕਦੇ ਹੋ। ਮਤਲਬ ਲਿਫਟ ਕਪੈਸਿਟੀ ਦੀ ਜੇ ਗੱਲ ਕਰੀਏ, ਲਿਫਟ ਕਪੈਸਿਟੀ ਟਰੈਕਟਰ ਦੀ 2260 KG ਦੀ ਹੁੰਦੀ ਹੈ ਜੀ। PTO ਜੇ ਪਾਵਰ ਦੀ ਗੱਲ ਕਰੀਏ, 47 HP ਤੱਕ ਦੀ ਜਿਹੜੀ PTO ਪਾਵਰ ਟਰੈਕਟਰ ਆਪਾਂ ਨੂੰ ਦਿੰਦਾ। ਹਾਂ, 47 HP ਹੈ ਜਿਹੜੀ ਉਹ ਕਾਗਜ਼ਾਂ 'ਚ ਲਿਖੀ ਹੋਈ ਹੈਗੀ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਟਰੈਕਟਰ ਹੈਗਾ 50 HP ਹੈ, ਜ਼ੋਰ ਘੱਟ ਤੋਂ ਘੱਟ ਵੀ 60 HP ਤੱਕ ਦਾ ਲਾਉਂਦਾ, ਅਤੇ ਉਵੇਂ PTO ਪਾਵਰ ਵੀ ਜਿਹੜੀ ਆਪਾਂ ਨੂੰ ਇਹ 53-54 HP ਤੱਕ ਦਾ ਮਤਲਬ ਲਾ ਲਓ ਵੀ ਜਿਹੜੀ PTO ਪਾਵਰ ਪ੍ਰੋਵਾਈਡ ਕਰ ਸਕਦਾ। ਅਤੇ 4 ਪੁਆਇੰਟ ਆਪਾਂ ਨੂੰ ਟੋਪ ਲਿੰਕ ਪਾਉਣ ਲਈ ਮਿਲ ਜਾਂਦੇ ਨੇ ਜੀ। ਆਰਮਾਂ ਦੀ ਜੇ ਗੱਲ ਕਰੀਏ, ਕਾਫੀ ਜ਼ਿਆਦਾ ਹੈਵੀ ਡਿਊਟੀ ਨੇ, ਲਿੰਕਾਂ ਕਾਫੀ ਜ਼ਿਆਦਾ ਹੈਵੀ ਡਿਊਟੀ ਨੇ, ਸਟੈਪਲਾਈਜ਼ਰ ਇਹਦੇ ਵਿੱਚ ਚੂੜੀ ਵਾਲੇ ਆਪਾਂ ਨੂੰ ਮਿਲ ਜਾਂਦੇ ਨੇ, ਅਤੇ ਕਿੱਲੀ ਵਾਲਾ ਆਪਸ਼ਨ ਆਪਾਂ ਨੂੰ ਇਹਦੇ 'ਚ ਨਹੀਂ ਮਿਲਦਾ। ਅਤੇ ਇਹ ਸਾਰੇ ਜਿਹੜੇ ਬੈਕ ਹਿੱਸੇ ਦੇ ਜਿਹੜੇ ਫੀਚਰ ਸਨ ਉਹ ਮੈਂ ਤੁਹਾਨੂੰ ਦੱਸ ਦਿੱਤੇ ਨੇ। ਪਿੱਛੇ ਬੈਕ ਸਪਲਾਈ ਲਈ ਅਡਾਪਟਰ ਲੱਗਾ ਹੋਇਆ, ਜਿਵੇਂ ਟ੍ਰੇਲਰ ਵਗੈਰਾ 'ਚ ਆਪਾਂ ਲਾਈਟਿੰਗ ਵਗੈਰਾ ਲੈਣੀ ਹੈ। ਬੈਕ ਹਿੱਸੇ ਦੇ ਵਿੱਚ ਬਰੀਥਰ ਜਿਹੜਾ ਲੱਗਾ ਹੋਇਆ ਹੁੰਦਾ,
ਵੀ ਤਾਂ ਕਿ ਟਰੈਕਟਰ ਦੇ ਬੈਕ ਹਿੱਸੇ ਦੇ ਵਿੱਚ ਕੋਈ ਗੈਸ ਵਗੈਰਾ ਨਾ ਬਣੇ ਅਤੇ ਟਰੈਕਟਰ ਦੇ ਬੈਕ ਹਿੱਸੇ ਦੇ ਵਿੱਚ ਕਈ ਵਾਰੀ ਕੀ ਹੁੰਦਾ ਵੀ ਗੈਸ ਬਣ ਕੇ ਨਾਲ ਦੀਆਂ ਜਿਹੜੀਆਂ ਸੀਲਾਂ ਨੇ ਉਹ ਲੀਕ ਹੋ ਜਾਂਦੀਆਂ ਨੇ ਵੀ ਉਹਨਾਂ 'ਚ ਕੋਈ ਵੀ ਕੰਪਲੇਂਟ ਨਾ ਆਵੇ। ਸੀਟ ਜਿਹੜੀ ਐਡਜਸਟਮੈਂਟ ਵਾਲੀ ਆਪਾਂ ਨੂੰ ਮਿਲਦੀ ਆਪਾਂ ਇਹਨਾਂ ਨੂੰ ਅੱਗੇ ਹਾਂਜੀ ਅਤੇ ਹਾਈਲੋ ਗੇਅਰ ਨਿਊਟਰਲ ਕਰਨ ਤੋਂ ਬਾਅਦ ਟਰੈਕਟਰ ਜਿਹੜਾ ਸਟਾਰਟ ਹੋਏਗਾ। ਹੁਣ ਕਿਹੜੀ ਤੁਹਾਨੂੰ ਅਸੀਂ ਸਟਾਰਟਿੰਗ ਵੀ ਵਿਖਾ ਦਿੰਦੇ ਹਾਂ ਟਰੈਕਟਰ ਦੀ ਕਿਹੋ ਜਿਹੀ ਹੈ। ਜੇ ਸਿੰਪਲ 50 HP ਦੀ ਆਪਾਂ ਗੱਲ ਕਰੀਏ ਉਹਦੇ ਨਾਲ ਆਵਾਜ਼ ਦਾ ਜਿਹੜਾ ਕਾਫੀ ਜ਼ਿਆਦਾ ਫਰਕ ਹੈ ਟਰੈਕਟਰ ਦਾ। ਅਤੇ ਹੁਣ ਬਾਕੀ ਤੁਹਾਨੂੰ ਥੋੜ੍ਹਾ ਬਹੁਤਾ ਇਹਦਾ ਜਿਹੜਾ ਡਰਾਈਵਿੰਗ ਐਕਸਪੀਰੀਅੰਸ ਹੈ ਉਹ ਵੀ ਵਿਖਾ ਦਿੰਦੇ ਹਾਂ। ਫਿਲਹਾਲ ਇਹਦੀ ਹੈਂਡ ਬ੍ਰੇਕ ਆਪਾਂ ਡਿਸਇੰਗੇਜ ਕਰਦੀ ਹੈ। ਵਾਈਬ੍ਰੇਸ਼ਨ ਦੇ ਮਾਮਲੇ ਜੇ ਡਿਊਸ ਫਾਰ ਕੰਪਨੀ ਹੈ ਜਿਹੜੀ ਬਹੁਤ ਮੰਨੀ ਪ੍ਰਮੰਨੀ ਹੈ ਜੀ। ਅਤੇ ਵਾਈਬ੍ਰੇਸ਼ਨ ਟਰੈਕਟਰ 'ਚ ਬਿਲਕੁਲ ਵੀ ਨਹੀਂ ਹੈ, 1% ਵੀ ਵਾਈਬ੍ਰੇਸ਼ਨ ਨਹੀਂ। ਉੱਪਰ ਬੈਠ ਕੇ ਵੀ ਜਿਵੇਂ ਗੇਅਰ ਸ਼ਿਫਟ ਕਰੀਏ ਤਾਂ ਗੇਅਰ ਸ਼ਿਫਟ ਬੜੇ ਆਸਾਨ ਤਰੀਕੇ ਦੇ ਨਾਲ ਹੋ ਜਾਂਦਾ। ਅਤੇ ਕਾਫੀ ਜ਼ਿਆਦਾ ਕੁਛ ਇੱਕ ਰੇਡੀਅਲ ਟਾਇਰ ਲੱਗੇ ਹੋਏ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਤਾਂ ਟਰੈਕਟਰ ਹੈ ਵੀ ਕਾਫੀ ਜ਼ਿਆਦਾ ਹੈਵੀ ਡਿਊਟੀ, ਉਸ ਚੀਜ਼ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਅਤੇ ਸਪੀਡ ਵੀ ਟਰੈਕਟਰ ਦੀ ਕਾਫੀ ਜ਼ਿਆਦਾ ਵਧੀਆ। ਬ੍ਰੇਕਿੰਗ ਦੀ ਜੇ ਗੱਲ ਕਰੀਏ ਬ੍ਰੇਕਿੰਗ 4 ਟਾਇਰਾਂ ਦੀ ਆਪਾਂ ਨੂੰ ਬ੍ਰੇਕ ਇਹਦੇ ਵਿੱਚ ਮਿਲਦੀ ਹੈ। ਟਰਨਿੰਗ ਰੇਡੀਅਸ ਦੀ ਜੇ ਗੱਲ ਕਰੀਏ ਟਰੈਕਟਰ ਦੀ ਤਾਂ ਟਰਨਿੰਗ ਰੇਡੀਅਸ ਵੀ ਕਾਫੀ ਜ਼ਿਆਦਾ, ਬਿਲਕੁਲ ਮਤਲਬ ਅਗਲਾ ਟਾਇਰ ਇੰਨਾ ਚੌੜਾ ਹੋਣ ਦੇ ਬਾਵਜੂਦ ਵੀ ਟਰੈਕਟਰ ਪਹਿਲੀ ਵਾਰ 'ਚ ਹੀ ਮੁੜ ਗਿਆ ਕਿ ਆਪਾਂ ਨੂੰ ਬੈਕ ਕਰਨ ਦੀ ਲੋੜ ਨਹੀਂ ਪਈ। ਜਿਵੇਂ ਆਪਾਂ ਨਿਊਜ਼ੀਲੈਂਡ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਦੇ ਵਿੱਚ ਟਰਨਿੰਗ ਰੇਡੀਅਸ ਆਪਾਂ ਨੂੰ ਕਾਫੀ ਜ਼ਿਆਦਾ ਘੱਟ ਮਿਲਦਾ ਕਿਉਂਕਿ ਉਹਦੇ ਟਰੈਕਟਰ 'ਚ ਇੱਕ ਵਾਰ ਮੋੜਨਾ ਤਾਂ ਆਪਾਂ ਨੂੰ ਉਹ ਮੁੜਦਾ ਨਹੀਂ, ਉਹਨੂੰ ਬੈਕ ਕਰਨਾ ਪਏਗਾ। ਅਤੇ ਬਾਕੀ ਫਿਲਹਾਲ ਤਾਂ ਗੱਲ ਹੀ ਚੱਲਦਾ ਹੀ, ਮਤਲਬ ਬੜਕ ਬੜੀ ਜ਼ਬਰਦਸਤ ਮਾਰਦਾ ਵੇ, ਜਦੋਂ ਇਹਦੇ ਪਿੱਛੇ ਕੋਈ ਇੰਪਲੀਮੈਂਟ ਪਾਵਾਂਗੇ ਉਦੋਂ ਤਾਂ ਕਿਆ ਹੀ ਵਾਧਾ ਹੋ ਜਾਣੀ ਹੈ। ਹਾਂਜੀ ਤਾਂ ਇਹ ਸੀ ਸਾਰੀ ਜਾਣਕਾਰੀ ਡਿਊਸ ਫਾਰ ਐਗਰੋਲੈਕਸ 50 ਟਰਬੋ ਪ੍ਰੋ ਦੇ ਬਾਰੇ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੈ ਅਤੇ ਕਾਫੀ ਜ਼ਿਆਦਾ ਸੋਹਣਾ ਮਾਡਲ ਕੰਪਨੀ ਨੇ ਲਾਂਚ ਕੀਤਾ ਹੈ। ਜੇ ਕੋਈ ਭਰਾ ਇਹ ਟਰੈਕਟਰ ਲੈਣਾ ਚਾਹੁੰਦੇ ਹੋਣ ਜਾਂ ਦੇਖਣਾ ਚਾਹੁੰਦੇ ਹੋਣ ਤਾਂ ਤੁਸੀਂ ਸੰਗਰੂਰ ਦੇ ਵਿੱਚ ਮਹਿਲਾ ਰੋਡ 'ਤੇ ਡਿਊਸ ਫਾਰ ਦੀ ਜਿਹੜੀ ਏਜੰਸੀ ਖੁੱਲ੍ਹੀ ਹੈ ਜੀ ਸਿੰਘ ਕਾਰਪੋਰੇਸ਼ਨ ਦੇ ਨਾਮ ਤੋਂ, ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਅਤੇ ਨੀਚੇ ਮੈਂ ਨੰਬਰ ਵੀ ਦਿੱਤਾ ਹੋਇਆ, ਤੁਸੀਂ ਉਹਦੇ 'ਤੇ ਵੀ ਕੋਲ ਕਰਕੇ ਸਾਰੀ ਜਾਣਕਾਰੀ ਜਿਹੜੀ ਟਰੈਕਟਰ ਦੀ ਪ੍ਰਾਪਤ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਏ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤਾਂ ਕਿ ਹੋਰ ਵੀ ਭਰਾਵਾਂ ਤੱਕ ਜਿਹੜੀ ਜਾਣਕਾਰੀ ਪਹੁੰਚ ਸਕੇ। ਅਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ ਬਹੁਤ ਬਹੁਤ।